ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਸਿੱਧੂ ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸਰਦੀ ਦੇ ਵਿੱਚ ਬਣਾਈ ਜਾਣ ਵਾਲੀ ਆਲੂ ਤੇ ਮੂੰਗਰਿਆਂ ਦੀ ਸਬਜ਼ੀ, ਜਿਹੜੀ ਕਿ ਬਹੁਤ ਟੇਸਟੀ ਬਣਦੀ ਹੈ। ਤਾਂ ਆਓ ਫਿਰ ਆਪਾਂ ਵੇਖੀਏ ਕਿ ਉਹਦੇ ਵਾਸਤੇ ਆਪਾਂ ਨੂੰ ਜੋ ਸਮਾਨ ਚਾਹੀਦਾ ਉਹ ਆਪਾਂ ਨੇ ਲਿਆ ਹੈ। ਮੈਂ ਅੱਧਾ ਕਿਲੋ ਦੇ ਨੇੜੇ ਮੂੰਗਰੇ ਤੋੜ ਲਿਆਈ ਸੀਗੀ, ਤਾਂ ਉਹਨਾਂ ਨੂੰ ਮੈਂ ਡੁੰਗ ਕੇ ਧੋ ਸਵਾਰ ਕੇ ਕੱਟ ਲਏ ਸੀ। ਨਾਲ ਅੱਧਾ ਕਿਲੋ ਮੈਂ ਆਲੂ ਲੈ ਲਏ ਸੀ, ਇਹਨਾਂ ਨੂੰ ਵੀ ਛਿੱਲ ਕੇ ਧੋ ਕੇ ਤੇ ਡਾਈਸ ਦੇ ਵਿੱਚ ਕੱਟ ਲਿਆ। ਤਾਂ ਹੁਣ ਜਿਹੜੇ ਇਹ ਮੂੰਗਰੇ ਹੁੰਦੇ ਇਹ ਥੋੜ੍ਹੇ ਛੋਟੇ ਹੁੰਦੇ ਆ, ਇਹਨਾਂ ਦੀ ਟੇਲ ਕੱਟ ਦਈਦੀ ਹੈ। ਤਾਂ ਜਿਵੇਂ ਕੋਈ ਅੱਗੋਂ ਕਿਸੇ ਦੇ ਡੰਡੀ ਲੱਗੀ ਹੈ ਤਾਂ ਉਹ ਡੰਡੀ ਉਤਾਰ ਲਈਦੀ ਹੈ। ਤਾਂ ਫਿਰ ਇਹਨਾਂ ਨੂੰ ਆਪਾਂ ਧੋ ਕੇ ਕੱਟ ਲਾਂਗੇ। ਇਸ ਤਰ੍ਹਾਂ ਧੋ ਕੇ ਤੇ ਮੈਂ ਕੱਟ ਰੱਖੀ ਹੈ। ਤਾਂ ਇਹਦੇ ਵਾਸਤੇ ਮੈਂ 2 ਛੋਟੇ ਪਿਆਜ਼ ਲੈ ਲਏ, ਉਹਨਾਂ ਨੂੰ ਫਾਈਨ ਚੌਪ ਕਰ ਲਿਆ। 1.5 ਇੰਚ ਦਾ ਮੈਂ ਅਦਰਕ ਦਾ ਪੀਸ ਲੈ ਲਿਆ ਸੀ, ਉਹਨੂੰ ਮੈਂ ਛਿੱਲ ਕੇ ਤੇ ਫਾਈਨ ਚੌਪ ਕਰ ਲਿਆ। 1 ਵੱਡਾ ਟਮਾਟਰ ਲੈ ਲਿਆ ਸੀ, ਉਹਨੂੰ ਮੈਂ ਕਟਿੰਗ ਕਰ ਲਈ ਬਰੀਕ। 2 ਹਰੀਆਂ ਮਿਰਚਾਂ ਲੈਣੀਆਂ ਸੀਗੀਆਂ ਤੇ ਥੋੜ੍ਹਾ ਜਿਹਾ ਗਾਰਨਿਸ਼ ਵਾਸਤੇ ਧਨੀਆ ਲਿਆ ਸੀਗਾ। ਨਮਕ ਮਸਾਲੇ ਆਪਣੇ ਉਹੀ ਸਿੰਪਲ ਹੀ ਜਾਣਗੇ, ਨਮਕ, ਲਾਲ ਮਿਰਚ, ਹਲਦੀ ਪਾਊਡਰ ਤੇ ਗਰਮ ਮਸਾਲਾ। ਇੱਕ ਮੈਂ ਅਮਚੂਰ ਪਾਉਣੀ ਹੁੰਦੀ ਆ, ਜਿਹੜਾ ਕਿ ਇਸ ਦੇ ਟੇਸਟ ਨੂੰ ਹੋਰ ਵੀ ਜ਼ਿਆਦਾ ਵਧੀਆ ਕਰ ਦਿੰਦਾ ਹੈ, ਵੀ ਖੱਟੀ ਤੇ ਤਿੱਖੀ ਬਣਦੀ ਹੈ। ਅਗਰ ਤੁਹਾਡੇ ਕੋਲ ਹੈਗਾ ਤਾਂ ਪਾ ਲਓ, ਨਹੀਂ ਬੈਸਟ ਰਹਿਣ ਵੀ ਦਿਓ, ਕੋਈ ਦਿੱਕਤ ਵੀ ਨਹੀਂ, ਵੀ ਇਹਦੇ ਤੋਂ ਬਿਨਾਂ ਬਣਨੀ ਨਹੀਂ। ਬਣਾਵਾਂਗੇ ਆਪਾਂ ਮਸਟਰਡ ਆਇਲ ਦੇ ਵਿੱਚ, ਸਰੋਂ ਦੇ ਤੇਲ 'ਚ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਹੋਣ ਲਈ ਪਾ ਦਾਂਗੇ। ਤੇਲ ਕਲਕਾ ਲਾਂਗੇ, ਆਪਾਂ ਇਹਨੂੰ ਕੜਛੀ ਤੇਲ ਦੀ ਪਾ ਲਾਂਗੇ। ਤੇ ਜਦੋਂ ਆਪਣਾ ਤੇਲ ਕਲਕ ਗਿਆ ਉਹਦੇ ਵਿੱਚ ਆਪਾਂ ਜੀਰਾ ਪਾ ਦਾਂਗੇ, ਮਤਲਬ ਧੂੰਆਂ ਛੱਡਦਾ ਜਦੋਂ ਲਾਈਟ ਹੋ ਗਿਆ ਤਾਂ ਜੀਰਾ ਜਿਹੜਾ ਹੈਗਾ ਥੋੜ੍ਹਾ ਜਿਹਾ ਗੋਲਡਨ ਜਿਹਾ ਹੋ ਗਿਆ ਤਾਂ ਫਿਰ ਆਪਾਂ ਅਦਰਕ ਪਾ ਦਾਂਗੇ। ਅਦਰਕ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਜਦੋਂ ਵਧੀਆ ਆਪਣਾ ਅਦਰਕ ਭੁੱਜ ਗਿਆ 1-1.5 ਮਿੰਟ ਬਾਅਦ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਲਾਈਟ ਜਿਹਾ ਪਿੰਕ ਜਿਹਾ ਕਰ ਲਾਂਗੇ ਆਪਾਂ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਹਰੀ ਮਿਰਚ। ਮਿਰਚ ਵੀ ਆਪਾਂ ਕੋਈ 1-2 ਮਿੰਟ ਪਾ ਕੇ ਭੁੰਨ ਲਾਂਗੇ। 1-2 ਮਿੰਟ ਪਾ ਕੇ ਭੁੰਨਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਟਮਾਟਰ ਪਾ ਦਾਂਗੇ। ਪਾ ਕੇ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਇਹਨੂੰ ਪੂਰੀ ਤਰ੍ਹਾਂ ਆਪਾਂ ਵਿੱਚ ਮੈਲਟ ਕਰ ਲਾਂਗੇ। ਜਦੋਂ ਹੁਣ ਟਮਾਟਰ ਆਪਣਾ ਮੈਲਟ ਹੋ ਚੁੱਕਿਆ ਤਾਂ ਹੁਣ ਵਿੱਚ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਨਮਕ ਮਿਰਚ ਮਸਾਲਾ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾਓ। ਲਾਲ ਮਿਰਚ, ਹਲਦੀ ਪਾਊਡਰ, ਗਰਮ ਮਸਾਲਾ। ਇਹਨਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਥੋੜ੍ਹਾ ਭੁੰਨ ਲਾ ਕੇ ਪਹਿਲਾਂ ਹਲਾਉਂਦੇ ਰਹਾਂਗੇ, ਨਾਲ ਦੀ ਨਾਲ ਵੀ ਜਿਹੜਾ ਥੱਲੇ ਵੀ ਨਾ ਲੱਗੇ। ਜਦੋਂ ਮਸਾਲੇ ਭੁੱਜ ਗਏ ਤਾਂ ਥੋੜ੍ਹਾ ਜਿਹਾ ਆਪਾਂ 2 ਚਮਚ ਪਾਣੀ ਪਾ ਕੇ ਇਹਨੂੰ ਮਸਾਲੇ ਨੂੰ ਫਿਰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ, ਜਿੰਨੀ ਦੇਰ ਤੱਕ ਮਸਾਲਾ ਆਪਣਾ ਪੂਰੀ ਤਰ੍ਹਾਂ ਤੇਲ ਘਿਓ ਨਾ ਛੱਡ ਦੇਵੇ। ਤੇਲ ਘਿਓ ਛੱਡ ਚੁੱਕਿਆ ਆਪਣਾ, ਹੁਣ ਤੇਲ ਵਧੀਆ, ਮਸਾਲਾ ਭੁੱਜ ਗਿਆ। ਭੁੱਜਣ ਤੋਂ ਬਾਅਦ ਹੁਣ ਆਪਾਂ ਜਿਹੜੇ ਆਪਣੇ ਕੋਲੇ ਕਟਿੰਗ ਕੀਤੀ ਹੋਈ ਸਬਜ਼ੀ ਹੈ, ਆਲੂ ਤੇ ਮੂੰਗਰੇ, ਆਪਾਂ ਉਹ ਪਾਵਾਂਗੇ। ਮੂੰਗਰੇ ਪਾ ਕੇ, ਮੂੰਗਰੇ ਛੋਟੇ ਹੁੰਦੇ ਆ ਤੇ ਮੂੰਗਰੇ ਜਿਹੜੇ ਹੁੰਦੇ ਉਹ ਥੋੜ੍ਹੇ ਜਿਹੇ ਲੰਬੇ ਹੁੰਦੇ ਆ। ਮਸਾਲੇ ਦੇ ਵਿੱਚ ਹਿਲਾ ਕੇ ਮਿਕਸ ਕਰ ਲਾਂਗੇ। ਆਪਾਂ ਮਸਾਲੇ ਦੇ ਵਿੱਚ 2 ਚਮਚ ਪਾਣੀ ਦੇ ਪਾਏ ਹੈ। ਵੈਸੇ ਤਾਂ ਇੰਨਾ ਹੀ ਪਾਣੀ ਬਹੁਤ ਹੁੰਦਾ, ਹੋਰ ਪਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ, ਕਿਉਂਕਿ ਉੱਤੋਂ ਆਪਾਂ ਕਵਰ ਕਰਕੇ ਬਣਾਵਾਂਗੇ, ਢੱਕ ਕੇ ਬਣਾਵਾਂਗੇ ਤਾਂ ਥੋੜ੍ਹਾ ਜਿਹਾ ਸਟੀਮ ਨਾਲ ਹੀ ਆਪ ਪਾਣੀ ਛੱਡਦੀ ਰਹਿੰਦੀ ਹੈ ਸਬਜ਼ੀ। ਤਾਂ ਜੇ ਅਗਰ ਤੁਹਾਨੂੰ ਜ਼ਰੂਰਤ ਲੱਗੇ ਤਾਂ ਕੋਈ 2 ਚਮਚ ਪਾਣੀ ਦੇ ਪਾ ਲਓ, ਬਟ ਮੈਂ ਇੰਨਾ ਹੀ ਪਾਉਂਗੀ। ਤਾਲ ਨਾਲ ਪਲੇਟ ਨਾਲ ਕਿਸੇ ਨਾਲ ਢੱਕ ਕੇ ਤਾਂ ਇਹਨੂੰ ਮੀਡੀਅਮ ਆਂਚ ਤੇ ਪੱਕਣ। ਹੁਣ 2-3 ਮਿੰਟ ਹੋ ਚੁੱਕੇ ਹਨ ਤਾਂ ਸਬਜ਼ੀ ਨੂੰ ਫਿਰ ਆਪਾਂ ਦੁਬਾਰਾ
नीचे कर देंगे, हिला देंगे, क्योंकि अपनी सब्जी सुक्की है तो वो ना हो भी नीचे लग जाए। मीडियम आंच से इनू हजे आपां होर पकावांगे। टोटल सब्जी ये बनन ते तकरीबन ज़्यादा नहीं तो बस 15-20 मिनट ही लग जाए, 15 तो मसाले तो लैके हुण आपां वेख लांगे आलू धो के जे आपां आलू अपने गल चुके है, पक चुके पूरी तरह, तो अपनी सब्जी पूरी तरह बन चुकी है। मैं उही बस पानी पाया सी जिहड़ा मसाले दे विच 2 चम्मच पाया, होर नहीं पाया। हुण आपां पावांगे आमचूर पाउडर। अपनी सब्जी बन गई है। हुण अद्धा चम्मच आमचूर पाउडर दा लैके हाथ नाल वेख लांगे कोई गुठली ना होवे, है तो कोई पा ना पहला उपर आप स्प्रिंकल कर देंगे आमचूर पाउडर। इनको अच्छी तरह आप विच मिक्स कर लेंगे। हुण जिहड़ा अपने कोले हरा धनिया कट्टिया होया आपां ओह स्प्रिंकल करके ओह विच मिक्स कर लांगे। थोड़े जे पत्ते मैं धनिए दे रख लिया उपरों गार्निश करने वास्ते, बाकी धनिया मैं विच पा के मिक्स कर लिया। सब्जी हुण अपनी बन के रेडी है। मिक्स करने तो बाद गैस की फ्लेम करांगे आपां ऑफ ते सब्जी करांगे आपां डिश आउट। धनिया पा के गार्निश किया हरी धनिए नाल। ते अगर आलू मोंगरे की सब्जी के उपर थोड़ा जिहा पै जाए देसी घ्यो तो फिर इहदा जिहड़ा टेस्ट है सब्जी का वो इस तो भी डबल हो जाता है। ये सब्जी है जिहड़ी अपने पेट वास्ते बहुत ज़्यादा वधिया चंगी हुंदी है। कब्जी वालियां वास्ते तो बहुत ज़्यादा ये पेट दियां मतलब रोगां तो चंगी हुंदी है ये। तो व्यूअर्स अगर मेरी आलू मोंगरियां की सब्जी की रेसिपी तुहानूं अज दी पसंद आई तो इनू शेयर करना, लाइक करना, शेयर करना, सबसक्राइब करना मेरे चैनल नूं। और जो व्यूअर्स मेरे चैनल पर फस्ट टाइम वीडियो देख रहे हैं उन्होंने रिक्वेस्ट है कि चैनल नूं सबसक्राइब जरूर करना और मैंने कमेंट बॉक्स दे विच दसना भी तुहानूं मेरी अज की रेसिपी किस तरह की लगी। और मेरी सारी वीडियो वेखण लई तुहाडा